आज देखते हैं खांसी, बलगम और जो रेशा वगैरह बन जाता है, जो कि बहुत ही कॉमन मसाइल ने। और ਅੱਜ ਦੀ ਵੀਡੀਓ 'ਚ ਅਸੀਂ ਇਹ ਨਹੀਂ ਦੇਖਾਂਗੇ ਮਸਾਇਲ ਦੀਆਂ ਵਜੂਹਾਤ ਕੀ ਹੁੰਦੀਆਂ ਨੇ, ਸਿਰਫ ਇਹ ਦੇਖਦੇ ਹਾਂ ਕਿ ਇਹਦਾ ਕੋਈ ਹਰਬਲ ਟਰੀਟਮੈਂਟ ਕੈਸਾ ਹੋ ਸਕਦਾ ਹੈ। ਖਾਂਸੀ, ਬਲਗਮ, ਰੇਸ਼ਾ ਜਿਹੜਾ ਵੇ ਉਹ ਵਾਇਰਲ ਇਨਫੈਕਸ਼ਨਸ ਤੋਂ ਵੀ ਹੋ ਸਕਦਾ ਹੈ, ਬੈਕਟੀਰੀਅਲ ਇਨਫੈਕਸ਼ਨਸ ਤੋਂ ਵੀ ਹੋ ਸਕਦਾ ਹੈ, ਔਰ ਇਹਦੇ ਨਾਲ ਨਾਲ ਜੋ ਵੇ ਪੋਸਟ ਨੇਜ਼ਲ ਡ੍ਰਿਪ ਵੀ ਹੋ ਸਕਦੀ ਹੈ। ਪੋਸਟ ਨੇਜ਼ਲ ਡ੍ਰਿਪ ਬੇਸਿਕਲੀ ਇੱਕ ਬਹੁਤ ਜ਼ਿਆਦਾ ਕਾਮਨ ਜਿਹੜੀ ਰੀਜ਼ਨ ਹੁੰਦੀ ਹੈ ਖਾਂਸੀ ਹੋਣ ਦੀ, ਔਰ ਅਕਸਰ ਲੋਕਾਂ ਨੂੰ ਇਸ ਚੀਜ਼ ਦਾ ਆਈਡੀਆ ਨਹੀਂ ਹੁੰਦਾ ਪੋਸਟ ਨੇਜ਼ਲ ਡ੍ਰਿਪ ਦੀ ਵਜ੍ਹਾ ਤੋਂ। ਔਰ ਇਹ ਇਤਨੀ ਕਾਮਨ ਹੁੰਦੀ ਹੈ ਸਮਟਾਈਮਸ ਕਿ ਲੋਕਾਂ ਦਾ ਕੰਮ ਵੀ ਇਫੈਕਟ ਹੋ ਰਿਹਾ ਹੁੰਦਾ ਹੈ, ਨੀਂਦ ਡਿਸਟਰਬ ਹੋ ਰਹੀ ਹੁੰਦੀ ਹੈ। ਔਰ ਉਹਦੀ ਰੀਜ਼ਨ ਇਹ ਹੁੰਦੀ ਹੈ ਕਿ ਜੋ ਸਾਡਾ ਗਲੇ ਦੇ ਪਿੱਛੇ ਜਿਹੜਾ ਹਰ ਵਕਤ ਥੋੜ੍ਹਾ ਬਹੁਤ ਮਿਊਕਸ ਜਾਂ ਜੋ ਕੇਰਾ ਹੁੰਦਾ ਉਹ ਗਿਰ ਰਿਹਾ ਹੁੰਦਾ। ਔਰ ਪੋਸਟ ਨੇਜ਼ਲ ਡ੍ਰਿਪ ਜਿਹੜੀ ਹੈ ਜ਼ਿਆਦਾਤਰ ਜਿਹਨਾਂ ਲੋਕਾਂ ਨੂੰ ਜੋ ਨੱਕ ਦੇ ਅੰਦਰ ਨੇਜ਼ਲ ਸਾਈਨਸਿਸ ਹੁੰਦੇ ਨੇ ਉਹਨਾਂ ਦੇ ਵਿੱਚ ਦੋ ਚੀਜ਼ਾਂ ਹੋ ਸਕਦੀਆਂ ਨੇ, ਕੁਛ ਐਲਰਜਿਕ ਹੁੰਦੇ ਨੇ ਔਰ ਕੁਛ ਲੋਕਾਂ ਨੂੰ ਇਨਫੈਕਸ਼ਨਸ ਹੋ ਸਕਦੇ ਨੇ, ਔਰ ਉਹਨਾਂ ਦੀ ਵਜ੍ਹਾ ਤੋਂ ਇਹ ਪ੍ਰੋਬਲਮ ਹੋ ਸਕਦਾ ਹੈ। ਔਰ ਬਹੁਤ ਸਾਰੇ ਤਰੀਕੇ ਹੁੰਦੇ ਨੇ। ਸਟੀਮ ਇਨਹੇਲੇਸ਼ਨ ਇੱਕ ਬਹੁਤ ਅੱਛਾ ਇਫੈਕਟਿਵ ਤਰੀਕਾ ਹੈ ਇਹਨਾਂ ਇਸ਼ੂਜ਼ ਨੂੰ, ਖਾਸ ਤੌਰ 'ਤੇ ਖਾਂਸੀ ਔਰ ਜੋ ਨੱਕ ਦੇ ਪ੍ਰੋਬਲਮਸ ਹੁੰਦੇ ਨੇ। ਔਰ ਅੱਜ ਦੇਖਦੇ ਹਾਂ ਕਿ ਇਹਦਾ ਜੋ ਹਰਬਲ ਇੱਕ ਟੋਟਕਾ ਨਹੀਂ, ਬੇਸਿਕਲੀ ਇੱਕ ਪ੍ਰੋਪਰ ਇਲਾਜ ਹੈ। ਔਰ ਇੱਕ ਹਰਬ ਹੁੰਦੀ ਹੈ ਜਿਹਨੂੰ ਅਸੀਂ ਔਰੀਗਾਨੋ ਆਖੀਦਾ, ਔਰੈਗਨੋ ਜਾਂ ਔਰੀਗਾਨੋ ਮੁਖਤਲਿਫ ਪ੍ਰੋਨਾਂਸੀਏਸ਼ਨਸ ਨੇ। ਔਰ ਇਹ ਖਾਂਸੀ, ਬਲਗਮ ਜਾਂ ਜੋ ਪੋਸਟ ਨੇਜ਼ਲ ਡ੍ਰਿਪ ਹੈ ਇਹਦੇ ਵਾਸਤੇ ਤੁਸੀਂ ਔਰੀਗਾਨੋ ਜਿਹੜਾ ਵੇ ਜਾਂ ਔਰੈਗਨੋ ਇਹਦਾ ਆਇਲ ਮਿਲਦਾ ਹੈ। ਔਰ ਜਿੱਧਰ ਤੁਹਾਨੂੰ ਐਸੈਂਸ਼ੀਅਲ ਆਇਲਸ ਮਿਲਦੇ ਨੇ ਨਾ, ਉਧਰ ਤੁਹਾਨੂੰ ਜੋ ਔਰੈਗਨੋ ਜਾਂ ਔਰੀਗਾਨੋ ਆਇਲ ਹੈ ਉਹ ਆਸਾਨੀ ਨਾਲ ਮਿਲ ਜਾਏਗਾ। ਤੁਸੀਂ ਦੋ ਤਰ੍ਹਾਂ ਇਸਤੇਮਾਲ ਕਰ ਸਕਦੇ ਹੋ। ਇੱਕ ਤੇ ਵੇ ਕਿ ਤੁਸੀਂ ਗਰਮ ਪਾਣੀ ਦੇ ਅੰਦਰ ਇਹਦੇ ਕੁਛ ਡ੍ਰੌਪਸ ਡਾਲ ਕੇ ਤੇ ਤੁਸੀਂ ਇਹਦੀ ਸਟੀਮ ਲਵੋ। ਔਰ ਸਟੀਮ ਜਿਹੜੀ ਉਹ ਇਤਨੀ ਇਫੈਕਟਿਵ ਹੈ ਕਿ ਉਹਦੇ ਲੈਂਦੇ ਹੀ ਤੁਹਾਨੂੰ ਖੁਦ ਮਹਿਸੂਸ ਹੋਏਗਾ ਕਿ ਜੋ ਤੁਹਾਡੇ ਨੇਜ਼ਲ ਪੈਸੇजेस ਨੇ ਔਰ ਜੋ ਲੰਗਸ ਵਗੈਰਾ ਨੇ ਉਹ ਬਹੁਤ ਕਲੀਅਰ ਮਹਿਸੂਸ ਹੋਣਗੇ। ਤੁਹਾਨੂੰ ਆਪਣਾ ਸਾਂਸ ਅੱਛਾ ਮਹਿਸੂਸ ਹੋਏਗਾ। ਖਾਂਸੀ ਔਰ ਜੋ ਕੁਛ ਨਾ ਸਿਰਫ ਕਿ ਖਾਂਸੀ ਵਗੈਰਾ ਨੂੰ ਇਫੈਕਟ ਹੁੰਦਾ, ਬਲਕਿ ਜੋ ਛੋਟੇ ਛੋਟੇ ਵਾਇਰਸਿਸ ਔਰ ਬੈਕਟੀਰੀਆ ਵਗੈਰਾ ਹੁੰਦੇ ਨੇ ਉਹ ਵੀ ਖਤਮ ਹੋ ਜਾਂਦੇ ਨੇ। ਔਰ ਇਹਦੇ ਇਲਾਵਾ ਵੈਸੇ ਤੁਸੀਂ ਇਹਦਾ ਇਸਤੇਮਾਲ ਕਰ ਸਕਦੇ ਹੋ। ਇੱਕ ਤਾਂ ਜੈਸੇ ਸਾਨੂੰ ਸਭ ਨੂੰ ਪਤਾ ਕਿ ਪਿੱਜ਼ਾ ਜਿਹੜਾ ਹੁੰਦਾ ਉਹਦੇ ਉੱਪਰ ਵੀ ਔਰੈਗਨੋ ਬਹੁਤ ਜ਼ਿਆਦਾ ਇਸਤੇਮਾਲ ਹੁੰਦਾ ਹੈ। ਔਰ ਇੱਕ ਤਾਂ ਉਹਦਾ ਟੇਸਟ ਬਹੁਤ ਅੱਛਾ ਹੁੰਦਾ ਹੈ ਔਰ ਹੈਲਦੀ ਬਹੁਤ ਹੈ। ਫਰਾਈਜ਼ ਦੇ ਉੱਪਰ ਵੀ ਅਕਸਰ ਲੋਕ ਇਹਦਾ ਇਸਤੇਮਾਲ ਕਰਦੇ ਨੇ। ਇਹਦੇ ਇਲਾਵਾ ਤੁਸੀਂ ਪਾਸਤਾ ਅਗਰ ਬਣਾ ਰਹੇ ਹੋ ਤਾਂ ਉਹਦੇ ਉੱਪਰ ਸਪ੍ਰਿੰਕਲ ਕਰੋ, ਕਿਉਂਕਿ ਇਹ ਅਰੋਮਾ ਬਹੁਤ ਅੱਛਾ ਦਿੰਦਾ। ਇਹਦੇ ਇਲਾਵਾ ਜੋ ਮੈਡੀਟਰੇਨੀਅਨ ਸੈਲਡਸ ਹੁੰਦੇ ਨੇ ਉਹਦੇ ਵਿੱਚ ਵੀ ਕੁਛ ਲੋਕ ਔਰੈਗਨੋ ਇਸਤੇਮਾਲ ਕਰਦੇ ਨੇ, ਹਰ ਕੋਈ ਇਸਤੇਮਾਲ ਨਹੀਂ ਕਰਦਾ। ਲੇਕਿਨ ਅਗਰ ਤੁਸੀਂ ਇਸਤੇਮਾਲ ਕਰੋ ਤਾਂ ਇੱਕ ਤਾਂ ਟੇਸਟ ਅਰੋਮਾ ਅੱਛਾ ਹੁੰਦਾ ਔਰ ਨਾਲ ਹੈਲਥ ਵਾਸਤੇ ਬਹੁਤ ਅੱਛਾ ਹੁੰਦਾ। ਅਤੇ ਬਸ ਇਹਨੂੰ ਤੁਸੀਂ ਇਸਤੇਮਾਲ ਕਰੋ। ਔਰ ਅਗਰ ਕੋਈ ਸਵਾਲ ਹੋਏ ਤਾਂ ਤੁਸੀਂ ਨੀਚੇ ਕਮੈਂਟਸ ਬਾਕਸ ਵਿੱਚ ਪੁੱਛ ਸਕਦੇ ਹੋ। ਔਰ ਮੇਰਾ ਈਮੇਲ ਆਈਡੀ ਮੇਰੇ ਡਿਸਕ੍ਰਿਪਸ਼ਨ ਬਾਕਸ ਵਿੱਚ ਤੁਸੀਂ ਈਮੇਲ ਵੀ ਕਰ ਸਕਦੇ ਹੋ। ਔਰ ਬਸ ਮਿਲਦੇ ਹਾਂ ਆਪਣੀ ਅਗਲੀ ਵੀਡੀਓ 'ਚ ਇੰਸ਼ਾ ਅੱਲਾਹ ਤਾਲਾ।